सारे स्वागत करते हैं। तुसीं वेख रहे हो प्रोग्राम अज दा मुद्दा। सो टिकटॉक नूं लैके कांग्रेस की कर रही है, क्यों कर रही है एंड इहदा इंपैक्ट तुहाडे उत्ते किस तरह हो सकता है, खास करके जदों असीं बैक एंड ते टैक्नीकल तौर ते वेखदे हां कि टिकटॉक किस तरह ना कि सिर्फ यूजर डेटा नूं कलैक्ट करता है बट कित्थे उन्होंने स्टोर करता है, इंटरनली किस तरह उस डेटे नूं शेयर करता है एंड की वह डेटा तुहाडा डेटा कित्थे गां अगे जाके एक यूएस नैशनल सिक्योरिटी रिस्क पोज कर सकता है। सो इन सारी चीज़ों को डिस्कस करने लई जिस तरह तुहानूं दस्सिया सी साडे नाल टैक्नीकल एक्सपर्टीज रखने वाले गेस्ट जुड़े हुए हैं। सो प्लीज़ जॉइन मी इन वेलकमिंग आवर गेस्ट फॉर टुनाइट। इंदरजीत सिंह जी, सब तो पहले तुहानूं स्वागत, सत श्री अकाल। प्यार भरी सत श्री अकाल अश्मीता जी, तुहानूं ते सारे व्यूअर्स नूं। So good to have you once again joining us from Texas. Inderjit ji, you always ਤੁਸੀਂ ਹਮੇਸ਼ਾ ਸਾਡੇ ਨਾਲ ਜੁੜਦੇ ਹੋ ਜਦੋਂ ਵੀ ਇਹੋ ਜਿਹੀ ਟੈਕਨੋਲੋਜੀ, ਖਾਸ ਕਰਕੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਅਸੀਂ ਟੌਪਿਕਸ ਡਿਸਕਸ ਕਰਦੇ ਹਾਂ। ਸੋ ਆਮ ਸੋ ਗਲੈਡ ਬਿਕਾਜ਼ ਇਹ ਟੌਪਿਕ ਅੱਜ ਦੀ ਡੇਟ ਦੇ ਵਿੱਚ ਇੰਨਾ ਰੈਲੇਵੈਂਟ ਹੈ। ਆਈ ਮੀਨ ਭਾਵੇਂ ਤੁਸੀਂ ਅਗਰ ਕੋਈ ਵੀ ਵੱਡੀ ਮੇਨ ਸਟ੍ਰੀਮ ਮੀਡੀਆ पढ़ लो, ਉਹਦੇ ਵਿੱਚ ਇਹ ਸਭ ਤੋਂ ਵੱਡੀ ਹੈਡਲਾਈਨ ਨਾ ਹੋਏ ਬਟ ਇਟਸ ਸਰਟਨਲੀ ਵਨ ਆਫ ਦ ਹੈਡਲਾਈਨਸ ਜੋ ਸਭ ਤੋਂ ਜ਼ਿਆਦਾ ਲੋਕਾਂ ਨੂੰ ਇੱਕ ਡਾਇਰੈਕਟ ਤੌਰ ਤੇ ਇੰਪੈਕਟ ਕਰ ਸਕਦੀ ਹੈ ਅਗਰ ਇਹ ਲੈਜਿਸਲੇਸ਼ਨ ਅੱਗੇ ਵਧਦੀ ਹੈ। ਆਈ ਮੀਨ ਹੂ ਡਜ਼ਨਟ ਲਵ ਟਿਕਟੌਕ। ਸਾਡੀ ਆਪਣੀ ਪੰਜਾਬੀ ਕਮਿਊਨਿਟੀ ਦੇ ਵਿੱਚ ਸਾਨੂੰ ਆਪ ਨੂੰ ਹੀ ਪਤਾ ਹੈ ਕਿੰਨਾ ਜ਼ਿਆਦਾ ਕੰਟੈਂਟ ਅਸੀਂ ਟਿਕਟੌਕ ਉੱਤੇ ਕੰਜ਼ਿਊਮ ਕਰਦੇ ਹਾਂ, ਰਾਈਟ? ਸੋ ਲੈਟਸ ਸਟਾਰਟ ਵਿਦ ਅ ਜਨਰਲ ਓਵਰਵਿਊ। ਜੋ ਇਹ ਲੈਜਿਸਲੇਸ਼ਨ ਹੈਗੀ ਇਹਨੂੰ ਇਹ कई लोग इनू टिकटॉक बैन कह रहे हैं बट इट्स नॉट एग्जैक्टली अ बैन, राइट? तुसी ये बारे की दस सकते हो सानू? हाँ जी, टिकटॉक दे बैन की जो आप गल करते हैं, मैंने लगता कि कोविड तो या थोड़ी देर पहला 2-3 साल पहला भी ये टॉपिक अगे आया सी टिकटॉक का। तो मेन मुद्दा ये अश्मीता जी है नैशनल सिक्योरिटी का। जिद्दां आपां गल करते हैं, जिद्दां तुसी क्या कि अपना पर्सनल इन्फॉर्मेशन जो आपां ਐਪਸ ਕੋਈ ਵੀ ਐਪ ਆਪਾਂ ਇੰਸਟਾਲ ਕਰਦੇ ਹਾਂ ਬਹੁਤ ਕੇਅਰਫੁਲ ਆਪਾਂ ਨੂੰ ਰਹਿਣਾ ਚਾਹੀਦਾ ਕਿ ਉਹ ਕਿਹੜਾ ਆਪਣਾ ਯੂਜ਼ਰ ਡੇਟਾ ਇਨਪੁਟ ਕਰਦੀ ਹੈ, ਕਿਉਂਕਿ ਜਦੋਂ ਐਪ ਕੋਈ ਇੰਸਟਾਲ ਕਰਦੇ ਹਾਂ ਦੇ ਯੂਜ਼ APIs, application programmable interface, and they are all connected, and when we give the app the permission they can track our facial movements, our where we are going, location, ਉਹ ਸਾਰਾ ਕੁਝ ਟਰੈਕ ਹੋ ਕੇ ਆਪਾਂ ਅੱਗੇ ਵੀ ਗੱਲ ਕਰਾਂਗੇ ਕਿ ਜਿੱਦਾਂ PII ਇਨਫੋਰਮੇਸ਼ਨ ਕਹਿੰਦੇ ਆ, ਪਰਸਨਲ ਆਈਡੈਂਟੀਫਿਕੇਸ਼ਨ ਇਨਫੋਰਮੇਸ਼ਨ, ਆਈਡੈਂਟੀਫਾਈਬਲ ਇਨਫੋਰਮੇਸ਼ਨ, ਉਹ ਕਾਫੀ ਸਿਕਿਉਰਿਟੀ ਰਿਸਕ ਪੈਦਾ ਕਰ ਸਕਦੀ ਹੈ। ਇਸ ਲਈ ਜੋ ਹੁਣ ਵੋਟਿੰਗ ਹੋਣ ਜਾ ਰਹੀ ਹੈ ਉਹਦੇ ਤੇ ਗਵਰਨਮੈਂਟ ਦੇ ਵਿੱਚ ਕਿ ਉੱਤੇ ਬੈਨ ਲਗਾਇਆ ਜਾਵੇ, ਜਾਂ ਫਿਰ ਉਹਦਾ ਮਸਲਾ ਇਹੀ ਹੈ ਕਿ ਜੇ ਆਪਣੀ ਇਨਫੋਰਮੇਸ਼ਨ ਚਾਈਨੀਜ਼ ਗਵਰਨਮੈਂਟ ਤੱਕ ਪਹੁੰਚਦੀ ਆ ਤਾਂ ਟਿਕਟੌਕ ਨੂੰ ਉਹ ਕੰਪਨੀ ਜਲਦੀ ਸੈੱਲ ਕਰਨੀ ਪਵੇਗੀ ਅਗਲੇ 6 ਮਹੀਨਿਆਂ ਦੇ ਵਿੱਚ ਕਿ ਉਹ ਡੇਟਾ ਆਪਣਾ ਕਿਤੇ ਗਲਤ ਹੱਥਾਂ ਦੇ ਵਿੱਚ ਨਾ ਚਲਾ ਜਾਵੇ। ਜੀ ਸੋ ਇੰਦਰਜੀਤ ਜੀ, ਵਨਸ ਅਗੇਨ ਤੁਸੀਂ ਇੱਕ ਸਪੈਸ਼ਲ ਟੈਕਨੀਕਲ ਬੈਕਗਰਾਊਂਡ ਰੱਖਦੇ ਹੋ, ਉਹਦੇ ਅਨੁਸਾਰ ਤੁਸੀਂ ਥੋੜ੍ਹਾ ਜਿਹਾ ਸਾਨੂੰ ਹੋਰ ਦੱਸ ਸਕਦੇ ਹੋ ਕਿ ਕੀ ਫ਼ਰਕ ਪੈਂਦਾ ਹੈ ਅਗਰ ਕਿਸੇ ਦੀ ਪਰਸਨਲ ਇਨਫੋਰਮੇਸ਼ਨ, ਲੈਟਸ ਸੇ ਮੇਰੀ ਪਰਸਨਲ ਇਨਫੋਰਮੇਸ਼ਨ ਜਾਂ ਮਾਈ PII, ਮਾਈ ਪਰਸਨਲ ਆਈਡੈਂਟੀਫਾਈਬਲ ਇਨਫੋਰਮੇਸ਼ਨ ਜੋ ਕਿਸੇ ਵੀ ਐਪ ਰਾਹੀਂ ਇੱਕ ਕੰਪਨੀ ਕਲੈਕਟ ਕਰਦੀ ਹੈ, ਮੇਰਾ फ़ोन ਨੰਬਰ, ਮੇਰੀ ਈਮੇਲ ਐਡਰੈਸ, ਮੇਰਾ ਚਿਹਰਾ, ਮੇਰਾ ਨਾਮ, ਮੇਰੀ ਉਮਰ, ਐਡਰੈਸ ਮੇ ਵੀ ਜਿੱਥੇ ਮੈਂ ਰਹਿੰਦੀ ਹਾਂ, ਇਹੋ ਜਿਹੀ ਚੀਜ਼ਾਂ ਕਲੈਕਟ ਕਰਕੇ ਕੀ ਫ਼ਰਕ ਪੈਂਦਾ ਹੈ, ਖਾਸ ਕਰਕੇ ਅਗਰ ਚਾਈਨਾ ਵਰਗੇ ਕੰਟਰੀ ਦੇ ਵਿੱਚ ਇਹ ਇਨਫੋਰਮੇਸ਼ਨ ਕਲੈਕਟ ਕੀਤੀ ਜਾ ਰਹੀ ਹੈ, ਉੱਥੇ ਸਟੋਰ ਕੀਤੀ ਜਾ ਰਹੀ ਹੈ? ਵਾਈ ਇਜ਼ ਦੈਟ ਸੋ ਬੈਡ? ਹਾਂਜੀ, ਬਹੁਤ ਜ਼ਰੂਰੀ ਹੈ ਅਸ਼ਮੀਤਾ ਜੀ। ਇਹਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਕਿ US ਦੇ ਵਿੱਚ ਆਪਣੀ ਰੈਗੂਲੇਸ਼ਨਸ ਕਾਫੀ ਸਟਰੋਂਗ ਨੇ ਡੇਟਾ ਨੂੰ ਲੈ ਕੇ। ਤੁਸੀਂ ਦੇਖਿਆ ਹੋਏਗਾ ਕਿ ਕਾਫੀ ਟਾਈਮ ਹੀਅਰਿੰਗਸ ਹੁੰਦੀਆਂ ਜਿਹੜੀਆਂ ਕੰਪਨੀ ਦੇ CEOs ਆ। Even in Europe, when we look at it, they have, for example, GDPR rules and very strict about the data, how the data gets housed, कौन ले रहा, तो ਉਹਦੇ ਵਿੱਚ transparency ਕਾਫੀ ਹੁੰਦੀ ਹੈ। ਜੋ ਲੋਕ ਹੁੰਦੇ ਨੇ ਕਿ ਕਿੱਦਾਂ ਇਨਫੋਰਮੇਸ਼ਨ ਯੂਜ਼ ਹੋ ਰਹੀ ਹੈ, IT ਐਕਸਪਰਟਸ ਦੀ ਕਾਫੀ ਟਰਾਂਸਪੇਰੈਂਸੀ ਹੁੰਦੀ ਹੈ। ਪਰ ਇਹ ਪ੍ਰੋਬਲਮ ਹੈ ਕਿ ਚਾਈਨਾ ਦੇ ਵਿੱਚ ਉਹ ਟਰਾਂਸਪੇਰੈਂਸੀ ਆਪਾਂ ਨਹੀਂ ਹੁਣ ਤੱਕ ਦੇਖੀ, ਜਾਂ ਗਵਰਨਮੈਂਟ ਨੇ ਜੋ ਇਨਫੋਰਮੇਸ਼ਨ ਉਹਨਾਂ ਤੱਕ ਪਹੁੰਚੀ, ਜਿੱਦਾਂ ਪਹਿਲਾਂ ਵੀ ਡੇਟਾ ਇੱਕ ਉਹਨਾਂ ਦੇ ਇੰਟਰਨਲ ਸਿਸਟਮ 'ਤੇ ਲੀਕ ਹੋਇਆ ਸੀ, ਉਹਦੇ ਨਾਲ ਨਹੀਂ ਗਈ। ਅਤੇ ਤੁਹਾਡਾ ਦੂਸਰਾ ਪਾਰਟ ਇਹ ਕੁਐਸਚਨ ਦਾ ਆਨਸਰ ਕਰਨ ਲਈ ਮੈਂ ਕਹਿਣਾ ਚਾਹਾਂਗਾ, ਜਿਹੜੀ ਆਪਣੀ PII ਇਨਫੋਰਮੇਸ਼ਨ ਦੇ ਪਰਸਨਲ ਇਨਫੋਰਮੇਸ਼ਨ ਹੁੰਦੀ ਆ, ਜਿੱਦਾਂ ਕੋਈ ਵੀ ਲੈ ਲਓ ਆਪਣੇ ਸੋਸ਼ਲ ਸਿਕਿਉਰਿਟੀ ਨੰਬਰ ਜਾਂ ਤੁਹਾਡਾ ਡਰਾਈਵਰ ਲਾਇਸੈਂਸ ਨੰਬਰ, ਉਹ ਫਿਰ ਜੇ ਪਬਲਿਕ ਦੇ ਵਿੱਚ ਚਲਾ ਜਾਵੇਗਾ, ਤੁਹਾਡੀ ਕੋਈ ਆਈਡੈਂਟਿਟੀ ਸਟੀਲ ਕਰਕੇ
ਜਿੱਦਾਂ ਤੁਹਾਡੇ ਬੈਂਕ ਅਕਾਊਂਟ ਖੋਲ ਸਕਦਾ, ਕੋਈ ਕ੍ਰੈਡਿਟ ਕਾਰਡ ਖੋਲ ਸਕਦਾ, ਤੇ ਤੁਹਾਡਾ ਫਿਰ ਜੋ ਕ੍ਰੈਡਿਟ ਹੈ ਵਗੈਰਾ ਜਾਂ ਉਹ ਚੀਜ਼ਾਂ ਲਾਈਫ ਟਾਈਮ ਦੇ ਲਈ ਕਾਫੀ ਇੰਪੈਕਟ ਹੋ ਜਾਂਦੀਆਂ ਤੇ ਉਹਨਾਂ ਨੂੰ ਕਰੈਕਟ ਕਰਨਾ ਕਾਫੀ ਸਮਾਂ ਲੱਗ ਜਾਂਦਾ। ਜੀ ਐਂਡ ਇਹ ਤਾਂ ਚਲੋ ਇੱਕ ਡੇ ਟੂ ਡੇ ਇੰਪੈਕਟ ਦੀ ਅਸੀਂ ਗੱਲ ਕरें ਇੰਡੀਵਿਜੂਅਲ ਤੌਰ 'ਤੇ ਰਾਈਟ, ਬਟ ਸਰਕਾਰ ਵੱਲੋਂ ਇਹ ਆਰਗੂਮੈਂਟ ਕੀਤਾ ਜਾ ਰਿਹਾ ਹੈ ਕਿ ਇਹ ਨੈਸ਼ਨਲ ਸਿਕਿਉਰਿਟੀ ਥ੍ਰੈਟ ਵੀ ਪੋਜ਼ ਕਰ ਸਕਦਾ ਹੈ। ਆਈ ਵਾਂਟ ਟੂ ਟਾਕ ਅ ਲਿਟਲ ਬਿਟ ਅਬਾਊਟ ਦ ਪੋਲਿਟਿਕਸ ਆਫ ਆਲ ਆਫ ਦਿਸ, ਬਟ ਉਸ ਤੋਂ ਪਹਿਲੇ ਲੈਟਸ cover the national security aspect. ਜੋ TikTok ਦੀ ਪੇਰੈਂਟ ਕੰਪਨੀ ਹੈ ਉਹ ਕਿਉਂ ਇੰਨੀ ਪ੍ਰੋਬਲਮੈਟਿਕ ਸਿਚੁਏਸ਼ਨ ਦੇ ਵਿੱਚ ਹੈ ਜਿੱਥੇ ਤੱਕ US ਨੈਸ਼ਨਲ ਸਿਕਿਉਰਿਟੀ ਇੰਟਰਸਟ ਦੀ ਗੱਲ ਕਰਦੀ ਹੈ? ਸੋ ਵਾਟ ਅਗਰ ਚਾਈਨਾ ਇਸ ਕੰਪਨੀ ਲਾਈਕ ਇਹ ਬਾਈਟ ਡਾਂਸ ਕੰਪਨੀ ਚਾਈਨਾ ਦੇ ਵਿੱਚ ਇਸ ਵੇਲੇ ਹੈਡਕੁਆਰਟਰਡ ਹੈ, ਵਾਈ ਇਜ਼ ਦੈਟ ਸੋ ਬੈਡ? First of all, Aasmeeta ji, I think now we are getting into the landscape ਕਿ ਜਿਹੜੀ ਟੈਕਨੋਲੋਜੀ ਆ ਉਹ ਕਿੰਨੀ ਫਾਸਟ ਤਰੀਕੇ ਨਾਲ ਡਿਵੈਲਪ ਹੋ ਰਹੀ ਹੈ, ਕਿਹੜੇ ਕੰਟਰੀਜ਼ ਡਿਵੈਲਪ ਹੋ ਰਹੀ ਆ। ਤੇ ਚਾਈਨਾ ਦੇ ਵਿੱਚ ਕਾਫੀ ਚੀਜ਼ਾਂ ਪਹਿਲਾਂ ਤਾਂ ਹਾਰਡਵੇਅਰ ਨੂੰ ਲੈ ਕੇ ਕਾਫੀ ਅੱਗੇ ਸੀ। ਚਾਈਨਾ ਹੁਣ ਬਹੁਤ ਐਕਸਪੋਨੈਂਸ਼ੀਅਲੀ ਆਈ ਵੁੱਡ ਸੇ the software side of things is developing very, very fast. And of course, from a global level, we want to make sure in the US ਕਿ ਜਿਹੜੀਆਂ ਆਪਣੀ apps Facebook, Instagram ਜਾਂ ਹੋਰ ਵੀ ਨੇ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਵੇ ਕਿਉਂਕਿ ਉਹਦੇ ਵਿੱਚ ਆਪਣੀ ਜਿਹੜੀ ਟਰਾਂਸਪੇਰੈਂਸੀ ਹੈ ਰੈਗੂਲੇਟਰੀ ਕਰਕੇ ਕਾਫੀ ਜ਼ਿਆਦਾ ਹੁੰਦੀ ਹੈ। ਤੇ ਬਾਕੀ ਜਦੋਂ ਆਪਾਂ ਟਿਕਟੌਕ ਦਾ ਬਾਈਟ ਡਾਂਸ ਦੀ ਜੋ ਉਹਨਾਂ ਦੀ ਅੰਡਰ ਜੋ ਸੌਫਟਵੇਅਰਸ ਬਣਾਈਆਂ ਜਾਂਦੀਆਂ ਜਾਂ ਉਹਨਾਂ ਨੂੰ ਦੇਖੀਏ, ਉਹਦੇ ਵਿੱਚ ਆਲਰੇਡੀ ਆਪਾਂ ਦੇਖਿਆ ਕਿ ਹੋਰ ਕੰਟਰੀਜ਼ ਨੇ ਪਹਿਲਾਂ ਉਹਨਾਂ ਨੂੰ ਬੈਨ ਕੀਤਾ ਜਾ ਚੁੱਕਿਆ ਹੈ ਕਿਉਂਕਿ ਜਦੋਂ ਆਪਣਾ ਪਰਸਨਲ ਇਨਫੋਰਮੇਸ਼ਨ ਡੇਟਾ ਕਲੈਕਟਿਵਲੀ ਉਹ ਯੂਜ਼ ਹੁੰਦਾ ਲਾਰਜ ਡੇਟਾ ਸੈਟ ਦੇ ਵਿੱਚ, ਉਹ ਫਿਰ ਤੁਸੀਂ ਕਿਸੇ ਵੀ ਤਰੀਕੇ ਨਾਲ ਪੋਲੀਟੀਕਲੀ ਲੈ ਲਓ ਜਾਂ ਫਿਰ ਇਕਨੋਮਿਕਲੀ ਲੈ ਲਓ, ਉਹਨੂੰ ਮੋਲਡ ਕਰਕੇ ਉੱਦਾਂ ਦੀ ਇਨਫੋਰਮੇਸ਼ਨ ਦਿਖਾਈ ਜਾ ਸਕਦੀ ਹੈ ਜਾਂ ਯੂਜ਼ਰਸ ਜੋ ਯੂਜ਼ ਕਰ ਰਹੇ ਨੇ ਉਹਨਾਂ ਨੂੰ ਇਨਫਲੂਐਂਸ ਕੀਤਾ ਜਾ ਸਕਦਾ ਹੈ। ਐਂਡ ਦਿਸ ਇਜ਼ ਸਮਥਿੰਗ ਤੁਸੀਂ ਆਪ ਹੀ ਕਿਹਾ ਕਿ ਹੋਰ ਮੁਲਕਾਂ ਦੇ ਵਿੱਚ ਇਹ ਅਸੀਂ ਆਲਰੇਡੀ ਵੇਖ ਰਹੇ ਹਾਂ। ਯੂਨਾਈਟਿਡ ਸਟੇਟਸ ਦੇ ਵਿੱਚ ਮੌਂਟਾਨਾ ਪਹਿਲੀ ਸਟੇਟ ਸੀਗੀ ਜਿਹਨੇ ਆਊਟ ਰਾਈਟ ਟਿਕਟੌਕ ਨੂੰ ਬੈਨ ਕੀਤਾ। ਬਾਹਰਲੇ ਮੁਲਕਾਂ ਦੇ ਵਿੱਚ ਕਿਨ ਸਰਕਾਰਾਂ ਦੇ ਵਿੱਚ ਟਿਕਟੌਕ ਦੇ ਖਿਲਾਫ ਅਸੀਂ ਐਕਸ਼ਨ ਵੇਖ ਰਹੇ ਹਾਂ? ਥੋੜ੍ਹਾ ਉਹਦੇ ਬਾਰੇ ਵੀ ਪਲੀਜ਼ ਸਾਨੂੰ ਦੱਸੋ। ਹਾਂਜੀ ਅਸ਼ਮੀਤਾ ਜੀ, ਫॉर ਐਗਜ਼ਾਮਪਲ ਇੰਡੀਆ, ਮੋਸਟਲੀ ਆਪਣੇ ਵਿਊਅਰਸ ਇੰਡੀਆ ਤੋਂ ਆਪਾਂ ਦੇਖਿਆ ਜਾਵੇ ਤਾਂ ਇੰਡੀਆ ਨੇ 58 ਚਾਈਨੀਜ਼ ਐਪਸ ਨੂੰ ਬਲੌਕ ਕਰ ਦਿੱਤਾ ਸੀ, ਬੈਨ ਕਰ ਦਿੱਤਾ ਸੀ ਕਿਉਂਕਿ ਉਹ ਵੀ ਨੈਸ਼ਨਲ ਸਿਕਿਉਰਿਟੀ ਥ੍ਰੈਟ ਬਣ ਗਿਆ ਸੀ ਜਦੋਂ ਥੋੜੀ ਇਨਕਰੋਚਮੈਂਟ ਹੋਈ ਸੀ ਆਪਣੇ ਲਾਈਨ ਆਫ ਕੰਟਰੋਲ ਬਿਟਵੀਨ ਇੰਡੀਆ ਐਂਡ ਚਾਈਨਾ। ਤੇ ਉਸ ਦੇ ਰਿਲੇਟਡ ਹੀ ਫਿਰ ਜਦੋਂ ਬੈਕਐਂਡ ਤੋਂ ਉਹਨਾਂ ਨੇ ਰਿਸਰਚ ਕੀਤੀ ਕਿ ਜੋ ਫॉर ਐਗਜ਼ਾਮਪਲ ਮਿਲਟਰੀ ਪਰਸਨੈਲ ਨੇ ਉਹਨਾਂ ਨੂੰ ਰਾਈਟ ਅਵੇ ਕਿਹਾ ਗਿਆ ਕਿ ਤੁਸੀਂ ਜੋ ਵੀ ਇਹ ਐਪਸ ਨੇ ਡਿਲੀਟ ਕੀਤੀਆਂ ਜਾਣ ਕਿਉਂਕਿ ਜੋ ਕਮਿਊਨੀਕੇਟ ਕਰ ਰਹੇ ਆ ਇੰਟਰਨਲੀ ਉਹ ਇਨਫੋਰਮੇਸ਼ਨ ਲੀਕ ਹੋ ਸਕਦੀ ਹੈ ਫॉर ਐਗਜ਼ਾਮਪਲ ਚਾਈਨਾ ਗਵਰਨਮੈਂਟ ਤੱਕ। ਤੇ ਬਾਕੀ ਤੁਸੀਂ ਗੱਲ ਕੀਤੀ ਕਿ ਹੋਰ ਕੰਟਰੀਜ਼ ਦੇ ਵਿੱਚ ਇੰਡੀਆ ਦੀ ਤਾਂ ਆਪਾਂ ਗੱਲ ਕੀਤੀ ਕਿ 58 ਐਪਸ ਜੋ ਬਲੌਕ ਕੀਤੀਆਂ ਗਈਆਂ including TikTok, which was under ByteDance. Then countries like Iran and many other countries, there's a long list of countries they have already blocked or banned TikTok for the population there. Inderjit ji, before we get to the political side of this, ਇੱਕ ਮੈਂ ਤੁਹਾਡੇ ਤੋਂ ਕੁਐਸਚਨ ਟੈਕਨੀਕਲ ਹੋਰ ਪੁੱਛਣਾ ਚਾਹੁੰਦੀ ਹਾਂ। ਸੋ ਕੁਝ ਸਮੇਂ ਪਹਿਲੇ ਪਿਛਲੇ ਸਾਲ ਦੀ ਗੱਲ ਹੈ ਕਿ ਟਿਕਟੌਕ ਦੇ ਇੱਕ ਇੰਟਰਨਲ ਪਲੇਟਫਾਰਮ ਲਾਰਕ ਨੂੰ ਲੈ ਕੇ ਕੁਝ ਰਿਪੋਰਟਿੰਗ ਰਿਲੀਜ਼ ਹੋਈ ਸੀ, ਖਾਸ ਕਰਕੇ ਯੂਜ਼ਰ ਡੇਟਾ ਦੇ ਨਾਲ ਜੁੜੀ ਹੋਈ। ਕੈਨ ਯੂ ਟੈਲ ਅਸ ਹਾਊ ਸਪੈਸੀਫਿਕਲੀ ਇਹ ਚੀਜ਼ ਬਹੁਤ ਕੰਸਰਨਿੰਗ ਤੌਰ 'ਤੇ ਅੱਗੇ ਆਈ ਕਿ ਕਿਸ ਤਰ੍ਹਾਂ ਯੂਜ਼ਰ ਡੇਟਾ ਇਸ ਵੱਖਰੇ ਪਲੇਟਫਾਰਮ 'ਤੇ ਸ਼ੇਅਰ ਕੀਤਾ ਜਾ ਰਿਹਾ ਸੀ? ਕੈਨ ਯੂ ਟੈਲ ਅਸ ਅਬਾਊਟ ਲਾਰਕ? ਹਾਂਜੀ, ਲਾਰਕ ਦੀ ਗੱਲ ਕਰਨ ਤੋਂ ਪਹਿਲਾਂ ਅਸ਼ਮੀਤਾ ਜੀ ਮੈਂ ਤੁਹਾਡਾ ਪੁਆਇੰਟ ਤੁਸੀਂ ਕਿਹਾ ਮਾੜਾ ਮੋਟਾ ਆਪਾਂ ਟਿਕਟੌਕ ਦੇਖ ਲੈਂਦੇ ਹਾਂ, ਪਰ ਐਕਚੁਅਲੀ ਸਟੈਟਿਸਟਿਕਲੀ ਮੈਂ ਸ਼ੇਅਰ ਕਰਨਾ ਚਾਹੁੰਦਾ ਕਿ ਇਹ ਜੋ ਐਪਸ ਨੇ ਐਵਰੇਜ ਯੂਜ਼ਰ ਟਾਈਮ ਜਦੋਂ ਆਪਾਂ ਯੂਜ਼ ਕਰਦੇ ਹਾਂ, I don't know the exact number, but it's very high, maybe 2 hours. Once we start scrolling, the average user doesn't stop. So imagine the influence it has on our brain psychologically. It's addictive.
It's addictive, right? In fact, Exactly. I'm glad you brought that up because kuch samay pehle I had some psychologists here with me and ਉਹਨਾਂ ਨੇ ਇਹ study share ਕੀਤੀ ਸੀ ਕਿ ਜਦੋਂ ਤੁਸੀਂ swipe ਕਰਦੇ ਹੋ ਤੁਹਾਨੂੰ notifications ਆਉਂਦੀਆਂ alerts ਆਉਂਦੀਆਂ in platforms ਤੇ it sets off the same dopamine receptors ਜਿੱਦਾਂ ਤੁਸੀਂ ਕੋਈ ਨਸ਼ਾ ਲਿਆ ਹੈ ਕੋਈ ਤੁਸੀਂ drug ਲਿਆ ਹੈ ਉਹੋ ਜੀ feeling ਤੁਹਾਡੇ ਦਿਮਾਗ 'ਚ trigger ਹੁੰਦੀ ਹੈ and that's why they're literally addictive but ਤੁਸੀਂ ਕਹਿ ਰਹੇ ਸੀ ਹਾਂਜੀ ਨਹੀਂ ਮੈਂ ਉਹੀ ਕਹਿਣਾ ਚਾਹੁੰਦਾ ਆਪਣੇ ਯੂਜ਼ਰਸ ਨੂੰ ਜਦੋਂ ਆਪਾਂ ਉਹਨਾਂ ਨੂੰ ਯੂਜ਼ ਕਰਦੇ ਹਾਂ ਐਪਸ ਨੂੰ ਥੋੜਾ ਆਪਾਂ ਨੂੰ ਕੋਗਨੀਜ਼ੈਂਟ ਰਹਿਣਾ ਚਾਹੀਦਾ ਕਿ ਉਹ ਫਿਰ ਇਦਾਂ ਦਾ ਇਫੈਕਟ ਪਾਉਂਦੇ ਆ ਕਿ ਆਪਾਂ ਨਾ ਰੁਕੀਏ ਟਾਈਮ ਲਿਮਿਟ ਸੈੱਟ ਕਰਨੀ ਚਾਹੀਦੀ ਹੈ ਖਾਸ ਕਰਕੇ ਬੱਚਿਆਂ ਲਈ ਸੋਸ਼ਲ ਮੀਡੀਆ ਤੇ ਕੇਅਰਫੁਲ ਵੀ ਰਹਿਣਾ ਚਾਹੀਦਾ ਕਿ ਆਪਾਂ ਕਿਦਾਂ ਦਾ ਕੰਟੈਂਟ ਕੰਜ਼ਿਊਮ ਕਰਦੇ ਹਾਂ ਤੇ ਉਹਦੇ ਪਿੱਛੇ ਕੀ ਡੇਟਾ ਸ਼ੇਅਰ ਕੀਤਾ ਜਾ ਰਿਹਾ ਬਾਕੀ ਲਾਰਕ ਦੇ ਵੱਲ ਚੱਲਦੇ ਹਾਂ Lark is an internal tool that ByteDance had developed for communication. ਜਿੱਦਾਂ ਆਪਾਂ Slack ਦੇਖਿਆ ਜਾਂ Skype ਦੇਖਿਆ even WhatsApp corporate world ਦੇ ਵਿੱਚ ਉਹ ਕਹਿ ਰਹੇ ਸੀ ਕਿ internally ਸਾਡੇ employees ਜਦੋਂ ਇੱਕ ਦੂਜੇ ਨਾਲ ਗੱਲ ਕਰਨੀ ਹੁੰਦੀ ਉਹ Lark use ਕਰਦੇ ਨੇ ਤੇ ਉਹਦੇ ਵਿੱਚ ਏਦਾਂ ਦਾ sensitive data share ਕੀਤਾ ਗਿਆ ਕਿ ਜਿਹਦੇ ਵਿੱਚ for example driver license number PII information ਤੇ ਕਾਫੀ personal ਜੋ ਚੀਜ਼ਾਂ ਸੀ ਯੂਜ਼ਰਸ ਦੀਆਂ ਉਹ ਲੀਕ ਹੋ ਗਈਆਂ ਪਰ ਜਿੱਦਾਂ ਫਿਰ ਆਪਾਂ ਗੱਲ ਕਰਦੇ ਹਾਂ ਕਿ ਉਹ ਜਦੋਂ ਗਵਰਨਮੈਂਟ ਉਹਨੂੰ ਜ਼ਿਆਦਾ ਰੈਗੂਲੇਟ ਨਹੀਂ ਕਰ ਰਹੀ ਜਾਂ ਕਲੋਜ਼ਲੀ ਮੋਨੀਟਰ ਨਹੀਂ ਕਰਦੀ ਉਹ ਫਿਰ ਕਦੇ ਵਾਪਸ ਅੱਗੇ ਯੂਜ਼ਰਸ ਤੱਕ ਉਹ ਨਿਊਜ਼ ਨਹੀਂ ਪਹੁੰਚ ਸਕੀ ਜਿੱਦਾਂ ਇਹੀ ਚੀਜ਼ ਆਪਣੇ ਯੂਐਸ ਜਾਂ ਯੂਰਪ ਦੇ ਵਿੱਚ ਦੇਖਿਆ ਜਾਵੇ ਇਹਨੂੰ ਕਾਫੀ ਸਕਰੂਟਨੀ ਦੇ ਨਾਲ ਦੇਖਿਆ ਜਾਂਦਾ ਤੇ ਕਾਫੀ ਤਰੀਕੇ ਨਾਲ ਰੈਗੂਲੇਟ ਕੀਤਾ ਜਾਂਦਾ ਤੇ ਲਾਰਕ ਦੇ ਵਿੱਚ ਆਲਰੇਡੀ ਜਦੋਂ ਇੱਕ ਦੂਜੇ ਨਾਲ ਉਹਨਾਂ ਦੇ ਇੰਟਰਨਲ EMPLOYEES almost every single employee had access to Lark to talk just like Slack we use in the business here in the US or around the world and that information got leaked. And you know it's so interesting because पिछले साल दी गल है कि TikTok the CEO ਉਹਨੇ testify ਕੀਤਾ and committed to this initiative called Project Texas ਕਿ ਜੋ US users ਦੀ information ਹੈ ਉਹ American servers ਤੇ store ਕੀਤੀ ਜਾਏਗੀ but as of December Wall Street Journal ਦੀ ਰਿਪੋਰਟਿੰਗ ਸਾਨੂੰ ਦੱਸਦੀ ਹੈ ਕਿ ਹਜੇ ਵੀ American users ਦਾ data Chinese server ਤੇ ਪਾਇਆ ਜਾ ਰਿਹਾ ਹੈ so clearly ਕੁਝ ਵਾਅਦੇ ਕੀਤੇ ਜਾ ਰਹੇ ਹਨ ਉਹਨਾਂ ਉੱਤੇ ਐਕਸ਼ਨ ਨਹੀਂ ਅਸੀਂ ਵੇਖ ਰਹੇ but interestingly enough despite all of the evidence and ਜੋ ਇਹ user data concerns ਹੈਗੇ you know prominent voices like Donald Trump's TikTok ਦੀ ਅਗਵਾਈ ਲਈ ਉੱਠ ਰਹੀਆਂ ਹਨ in fact Donald Trump ਇਸ recent congressional bill and ਇਸ ਇਹਦੇ around ਜੋ movement ਹੈਗੀ ਉਹਨੂੰ ਲੈ ਕੇ ਸੁਣੇ ਗਏ ਹਨ ਕਹਿੰਦੇ ਹੋਏ ਕਿ ਇਹ ਬਿੱਲ ਨਹੀਂ ਅੱਗੇ ਵਧਣਾ ਚਾਹੀਦਾ ਕਿ TikTok you know ਵਧੀਆ ਚੀਜ਼ ਹੈ ਅਗਰ TikTok ਨੂੰ ਤੁਸੀਂ ਬੰਦ ਕਰੋਗੇ Facebook ਨੂੰ ਹੋਰ ਪਾਵਰ ਮਿਲੂਗੀ you know he's arguing things like ਕਿੰਨੇ young ਲੋਕੀ ਕਿੰਨੇ content creators TikTok ਉੱਤੇ rely ਕਰਦੇ ਹੈ young generation ਲਈ ਉੱਥੋਂ ਉਹਨਾਂ ਨੂੰ ਖਬਰਾਂ ਮਿਲਦੀਆਂ let's first address that point ਕੰਟੈਂਟ ਕ੍ਰੀਏਟਰ ਤੌਰ ਤੇ ਐਂਡ ਖਾਸ ਕਰਕੇ ਯੰਗ ਜਨਰੇਸ਼ਨ ਜੋ ਨਾ ਅਖਬਾਰ ਪੜ੍ਹਦੀ ਹੈ ਨਾ ਰੇਡੀਓ ਨਾ ਕੇਬਲ ਨਿਊਜ਼ ਸੁਣਦੀ ਹੈ ਕਿੰਨਾ ਕੁ ਇੰਪੋਰਟੈਂਟ ਹੈਗਾ ਇਹੋ ਜਿਹਾ ਪਲੇਟਫਾਰਮ ਉਹਨਾਂ ਨੂੰ ਇਨਫੋਰਮ ਕਰਨ ਲਈ ਜਾਂ ਉਹਨਾਂ ਨੂੰ ਕੋਈ ਇਹੋ ਜਿਹੀ ਚੀਜ਼ ਦੇਣ ਲਈ ਜੋ ਸ਼ਾਇਦ ਅੱਗੇ ਜਾ ਕੇ ਉਹਨਾਂ ਲਈ ਇੱਕ ਲਾਈਵਲੀਹੁੱਡ ਇੱਕ ਕਰੀਅਰ ਬਣ ਸਕਦਾ ਹੈ ਲੈਟਸ ਟਾਕ ਅਬਾਊਟ ਦੈਟ ਹਾਂਜੀ ਜਿੱਦਾਂ ਆਪਾਂ ਦੇਖਦੇ ਹਾਂ ਕਿ ਹਰ ਇੱਕ ਜੋ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਚੰਗੀਆਂ ਚੀਜ਼ਾਂ ਵੀ ਹੁੰਦੀਆਂ ਤੇ ਉਹਦਾ ਪਾਰਟ ਹੁੰਦਾ ਜਿਹੜਾ ਇੱਕ ਆਪਾਂ ਨੂੰ ਹਾਰਮ ਵੀ ਦੇ ਸਕਦਾ ਉਹਦੇ ਰਿਲੇਟਡ ਦੇਖਿਆ ਜਾਵੇ ਤਾਂ ਇੱਕ ਸੋਸ਼ਲ ਮੀਡੀਆ ਨੇ ਇੱਕ ਨਵੀਂ ਇਕੋਨਮੀ ਜਾਂ ਟਾਈਪਸ ਆਫ ਜੌਬਸ ਕ੍ਰੀਏਟ ਕਰਤੀਆਂ ਜਿੱਦਾਂ ਆਪਾਂ ਗੱਲ ਕਰਦੇ ਹਾਂ ਅੱਜ ਤੋਂ 10 ਸਾਲ ਜਾਂ 15 ਸਾਲ ਬਾਅਦ ਜਿਹੜੀ ਅੱਜ ਦੀਆਂ ਜੌਬਸ ਨੇ 70 to 80% ਉਹ ਨਹੀਂ ਹੋਣਗੀਆਂ ਐਂਡ ਕੰਟੈਂਟ ਕ੍ਰੀਏਸ਼ਨ ਇਜ਼ ਕਮਿੰਗ ਅਪ ਟੂ ਬੀ ਵਨ ਆਫ them right so any user who has some type of talent they can showcase that and grow their fan base so definitely ਉਹਨਾਂ ਨੇ ਆਪਣੀ ਮਾਰਕੀਟ ਪਲੇਸ ਬਣਾਈ ਹੋਈ ਹੈ ਤੇ ਯੂਜ਼ਰਸ ਆਪਣੀਆਂ ਜੋ ਬ੍ਰਾਂਡਸ ਐਂਡੋਰਸਮੈਂਟ ਲੈਂਦੇ ਨੇ ਆਪਣੀ ਕਮਾਈ ਕਰਦੇ ਨੇ ਇੱਕ ਕਮਾਈ ਦਾ ਜ਼ਰੀਆ ਬਣ ਗਿਆ ਸਪੈਸ਼ਲੀ ਜਦੋਂ ਆਪਾਂ ਡਿਵੈਲਪਿੰਗ ਨੇਸ਼ਨਸ ਵੱਲ ਦੇਖੀਏ you know ਕਾਫੀ ਕੰਟੈਂਟ ਕ੍ਰੀਏਟਰ ਫॉर ਐਗਜ਼ਾਮਪਲ ਅਫਰੀਕਾ ਤੋਂ ਨੇ ਜਾਂ ਇੰਡੀਆ ਤੋਂ ਨੇ ਉਹਨਾਂ ਨੇ ਇਸ ਪਲੇਟਫਾਰਮ ਨੂੰ ਯੂਜ਼ ਕੀਤਾ ਪਰ ਐਟ ਦੈਟ ਸੇਮ ਟਾਈਮ ਆਈ ਥਿੰਕ ਦ ਸੇਮ ਯੂਜ਼ਰ ਬੇਸ ਸ਼ੁੱਡ ਬੀ ਵੈਲ ਇਨਫੋਰਮਡ ਕਿ ਉਹਦੀਆਂ ਹਾਨੀਆਂ ਕੀ ਨੇ ਕਿ ਕਿੱਦਾਂ ਇਹ
ਸਿਰਫ ਉਹਨਾਂ ਨੂੰ ਨਹੀਂ ਪਰ ਜੋ ਆਪਣੀ ਸਾਰੀ ਕਮਿਊਨਿਟੀ ਹੈ ਜਦੋਂ ਉਹਨੂੰ ਐਪਸ ਨੂੰ ਯੂਜ਼ ਕਰਦੀ ਆ ਕਿ ਕਿੱਦਾਂ ਹਾਰਮ ਕਰ ਸਕਦਾ ਉਹ ਰਿਸਪੌਂਸਿਬਿਲਿਟੀ ਆਪਾਂ ਨੂੰ ਹਜੇ ਤੱਕ ਮੈਨੂੰ ਲੱਗਦਾ ਕਿ ਦੇਖਣ ਤੋਂ ਨਹੀਂ ਮਿਲੀ ਗਵਰਨਮੈਂਟਸ ਦੇ ਵੱਲੋਂ। ਐਂਡ ਦਿਸ ਇਜ਼ ਸਮਥਿੰਗ ਰਾਈਟ ਲਾਈਕ ਅਗਰ ਅਸੀਂ ਪਿੱਛੇ ਮੁੜ ਕੇ ਵੇਖਦੇ ਹਾਂ ਇਹ ਅੱਜ ਕੱਲ੍ਹ ਦੀ ਕੋਈ ਨਵੀਂ ਚੀਜ਼ ਨਹੀਂ ਹੈਗੀ 2016 ਤੋਂ ਅਸੀਂ ਇਹ ਵੇਖਦੇ ਆ ਰਹੇ ਹਾਂ 2016 ਦੇ ਵਿੱਚ ਫੇਸਬੁੱਕ ਉੱਤੇ ਲੋਕਾਂ ਦੀ ਨਜ਼ਰਾਂ ਸੀਗੀਆਂ ਉਸ ਤੋਂ ਬਾਅਦ ਟਵਿੱਟਰ ਉੱਤੇ ਮਿਸਇਨਫੋਰਮੇਸ਼ਨ ਜਦੋਂ ਕੋਵਿਡ ਵੇਲੇ 2020 ਦੇ ਇਲੈਕਸ਼ਨ ਦੇ ਵਿੱਚ ਹੋਈ ਅਤੇ ਹੁਣ ਇੱਕ ਵਾਰੀ ਫਿਰ ਅਸੀਂ ਇੱਕ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਦੇ ਸਾਲ 'ਚ ਹੈਗੇ 2024 ਦਾ ਵੱਡਾ ਇਲੈਕਸ਼ਨ ਨਵੰਬਰ ਹੁਣ ਕੁਛ ਮਹੀਨੇ ਹੀ ਰਹਿ ਗਏ ਹਨ 2 ਵੱਡੇ ਕੈਂਡੀਡੇਟਸ ਆਈਡੈਂਟੀਫਾਈ ਕੀਤੇ ਗਏ ਹਨ ਜੋ ਬਾਈਡਨ ਡੋਨਾਲਡ ਟਰੰਪ ਇਸ ਸਿਨੈਰੀਓ ਦੇ ਵਿੱਚ ਇਹ ਕਨਵਰਸੇਸ਼ਨ ਹੋਰ ਕਿੰਨੀ ਇੰਪੋਰਟੈਂਟ ਹੋ ਜਾਂਦੀ ਹੈ ਜਦੋਂ ਅਸੀਂ ਵੇਖਦੇ ਹਾਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹੋ ਜਿਹੇ ਪਲੈਟਫਾਰਮਸ ਦੇ ਕੋਲ ਕਿੰਨੀ ਜ਼ਿਆਦਾ ਪਾਵਰ ਹੈ ਕਿੰਨਾ ਇਨਫਲੂਐਂਸ ਹੈ ਨਾ ਕਿ ਕਿਸੇ ਇੱਕ ਡੈਮੋਗ੍ਰਾਫਿਕ ਜਾਂ ਏਜ ਗਰੁੱਪ ਉੱਤੇ ਬਟ ਸਾਰਿਆਂ ਉੱਤੇ। ਹਾਂਜੀ ਆਈ ਮੀਨ ਹੁਣ ਦੇਖਿਆ ਜਾਵੇ ਤਾਂ ਸਾਰੇ ਹੀ ਲੋਕ ਸੋਸ਼ਲ ਮੀਡੀਆ ਜਾਂ ਟਿਕਟੋਕ ਨੂੰ ਜਾਂ ਸ਼ੋਰਟਸ ਦੀ ਕੈਟੇਗਰੀ ਦੇ ਵਿੱਚ ਆਉਂਦਾ ਵੀਡੀਓ ਸ਼ੋਰਟਸ ਦੀ ਕੈਟੇਗਰੀ ਦੇ ਵਿੱਚ ਕਾਫੀ ਟਾਈਮ spend ਹੋ ਰਿਹਾ ਤੇ ਜੇ ਦੇਖੇ ਜਾਏ ਪੋਲੀਟੀਕਲ ਪਾਰਟੀਜ਼ from both sides actually Biden had launched his campaign on TikTok around Super Bowl I believe so ਉਹਨਾਂ ਦੀ ਜਿਹੜੀ ਕੈਂਪੇਨ ਆ ਤੇ ਉਸ ਤੋਂ ਦੂਸਰੀ ਸਾਈਡ ਤੇ ਡੋਨਾਲਡ ਟਰੰਪ ਕਹਿ ਰਹੇ ਨੇ ਕਿ ਫੇਸਬੁੱਕ ਦੇ ਕੋਲ ਜ਼ਿਆਦਾ ਪਾਵਰ ਨਹੀਂ ਹੋਣੀ ਚਾਹੀਦੀ ਪਰ ਇਹ ਸਾਰੀਆਂ ਮੈਨੂੰ ਲੱਗਦਾ ਕਿ ਪੋਲੀਟੀਕਲ ਗੱਲਾਂ ਉਹ ਆਉਣਾ ਚਾਹੀਦਾ ਪਰ I think the most important thing is if it's a threat to national security and if there is a chance then that should be really looked into ਕਿ technical side ਤੋਂ ਉਹਨਾਂ ਨੂੰ ਕਿੱਦਾਂ prevent ਕੀਤਾ ਜਾਏ ਕਿ ਜੋ ਆਮ ਲੋਕ ਨੇ ਜਿਨ੍ਹਾਂ ਨੂੰ ਇਨਫੋਰਮੇਸ਼ਨ ਇਸ ਦੇ ਬਾਰੇ ਨਹੀਂ ਪਤਾ ਹੋਏਗਾ ਤੇ ਉਹ ਰੋਂਗ ਤਰੀਕੇ ਨਾਲ ਇਨਫੋਰਮੇਸ਼ਨ ਨਾ ਯੂਜ਼ ਕੀਤੀ ਜਾਵੇ। ਜੀ ਐਂਡ ਇਟਸ ਇੰਟਰਸਟਿੰਗ ਬਟ ਇੱਕ ਕਹਾਵਤ ਹੈਗੀ ਜਿੱਥੇ ਤੱਕ ਇਹੋ ਜਿਹੀ ਸਰਵਿਸਿਜ਼ ਐਪਸ ਵੈਬਸਾਈਟਸ ਦੀ ਗੱਲ ਆਉਂਦੀ ਹੈ ਕਿ ਅਗਰ ਤੁਸੀਂ ਉਹਨੂੰ ਯੂਜ਼ ਕਰ ਰਹੇ ਹੋ ਅਤੇ ਤੁਹਾਨੂੰ ਕੋਈ ਉਹਦੀ ਕੋਸਟ ਨਹੀਂ ਪੈ ਰਹੀ ਤੁਹਾਡੇ ਲਈ ਉਹ ਯੂਸੇਜ ਫਰੀ ਹੈ then chances are you are the product and ਇਹ ਪਰਫੈਕਟ ਐਗਜ਼ਾਮਪਲ ਹੈ ਕਿ ਇਹੋ ਜਿਹੀ ਐਪਸ ਕਿਸ ਤਰ੍ਹਾਂ ਤੁਹਾਡਾ ਡੇਟਾ ਕਲੈਕਟ ਕਰਕੇ ਉਸ ਡੇਟੇ ਨੂੰ ਅੱਗੇ ਵੇਚਦੀਆਂ ਯੂਜ਼ ਕਰਦੀਆਂ ਭਾਵੇਂ ਉਹ ਮਾੜੇ ਪਰਪਸਿਸ ਹੋਣ ਚੰਗੇ ਪਰਪਸਿਸ ਹੋਣ ਬਟ ਰੀਅਲੀ ਇਟਸ ਯੋਰ ਇਨਫੋਰਮੇਸ਼ਨ ਜੋ ਕਿ ਸਭ ਤੋਂ ਵੈਲਿਊਬਲ ਆਈਟਮ ਹੈਗੀ ਇਸ ਕਨਵਰਸੇਸ਼ਨ ਦੇ ਵਿੱਚ। So, in closing, I want to get your comments on artificial intelligence. There's been, separate reporting कि किस तरह ये technology वध रही है, ਇਹਦੇ around concern वध ਰਿਹਾ ਹੈ। खास करके जिथे तक ਇਹੋ ਜਿਹੀ apps ਦੀ ਗੱਲ ਆਉਂਦੀ ਹੈ, right? We've seen already कि artificial intelligence ਦੇ ਕੋਲ ਕਿੰਨੀ advanced power ਹੈਗੀ ਵੀਡੀਓਜ਼ ਆਡੀਓ ਇਹੋ ਜਿਹੀ ਚੀਜ਼ਾਂ ਪ੍ਰੋਡਿਊਸ ਕਰਨ ਲਈ ਜੋ 99% ਲੱਗਦੀਆਂ ਕਿ ਉਹ ਸੱਚ ਹੈਗੀਆਂ ਜੋ ਬਾਈਡਨ ਪਲੇਇੰਗ ਬਾਸਕਟਬਾਲ ਵਿਦ ਡੋਨਾਲਡ ਟਰੰਪ ਰਾਈਟ ਜੋ ਬਾਈਡਨ ਕਾਲਿੰਗ ਵੋਟਰਸ ਆਪਣੀ ਆਵਾਜ਼ ਦੇ ਵਿੱਚ ਐਂਡ ਕੁਛ ਗਲਤ ਜਿਹਾ ਮੈਸੇਜ ਦੇ ਰਿਹਾ ਐਂਡ ਇਹ ਸਾਰੀ ਚੀਜ਼ਾਂ ਨਕਲੀਆਂ ਹੈਗੀਆਂ ਬਟ ਦੇਵ ਬੀਨ ਜਨਰੇਟਡ ਇਸ ਕਨਵਰਸੇਸ਼ਨ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? I think it's very important, especially when we look at the social media content that users are consuming. In that scenario, artificial intelligence is going to play a big role because now you can leverage artificial intelligence to multiply what you were able to used to do that before manually. Political campaigns ਦੀ ਗੱਲ ਕਰੀਏ ਤਾਂ ਉਹਦੇ ਵਿੱਚ fake news ਨੂੰ ਜਾਂ real ਜੋ ਆ ਉਹਦੇ ਵਿੱਚ identify ਕਰਨਾ ਨੋਰਮਲ ਪਾਪੂਲੇਸ਼ਨ ਦੇ ਲਈ ਕਾਫੀ ਮੁਸ਼ਕਿਲ ਹੋ ਜਾਂਦਾ ਕਈ ਵਾਰ ਪਰ ਔਨ ਪੋਜ਼ੀਟਿਵ ਨੋਟ ਆਪਾਂ ਨੂੰ ਹੁਣ ਇਹ ਅਵੇਅਰਨੈਸ ਥੋੜ੍ਹੀ ਜਿਹੀ ਫੈਲ ਰਹੀ ਆ ਜਿੱਦਾਂ ਤੁਸੀਂ ਪ੍ਰੋਗਰਾਮ ਕਰ ਰਹੇ ਹੋ ਆਪਾਂ ਇਸ ਦੇ ਬਾਰੇ ਗੱਲਬਾਤ ਕਰ ਰਹੇ ਹਾਂ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਹਰ ਚੀਜ਼ ਨੂੰ ਆਪਾਂ ਨੂੰ ਕੁਐਸਚਨ ਕਰਨਾ ਚਾਹੀਦਾ ਹੈ ਕਿ ਇਹ ਰੀਅਲ ਹੈ ਜਾਂ ਨਹੀਂ ਇਫ ਇਟਸ ਥੋੜ੍ਹਾ ਜਿਹਾ ਵੀ ਆਪਾਂ ਨੂੰ ਡਾਊਟ ਹੈ ਉਹਦੇ ਵਿੱਚ ਆਪਣੀ ਰਿਸਰਚ ਕਰਨੀ ਚਾਹੀਦੀ ਹੈ ਕਿ ਇਹਦਾ ਰੀਅਲ ਬਿਹਾਈਂਡ ਦਾ ਸੀਨਸ ਇਹਦੇ ਵਿੱਚ ਕੀ ਉਹਨਾਂ ਦਾ ਇਨਫੋਰਮੇਸ਼ਨ ਜਾਂ ਕਿਹੜੀ ਇਨਫੋਰਮੇਸ਼ਨ ਆਪਾਂ ਤੋਂ ਲੈਣੀ ਚਾਹ ਰਹੇ ਨੇ ਬਟ in closing I would say when you combine the artificial intelligence ਜਿਹੜੇ ਬੈਡ ਤਰੀਕੇ ਨਾਲ ਇਨਫੋਰਮੇਸ਼ਨ ਯੂਜ਼ ਹੋ ਸਕਦੀ ਆ ਉਹ ਇੱਕ ਮਲਟੀਪਲਾਇਰ ਇਫੈਕਟ ਕ੍ਰੀਏਟ ਕਰ ਸਕਦੀ ਆ ਤੇ ਆਪਾਂ ਨੂੰ ਸਾਰਿਆਂ ਨੂੰ ਉਹਦੇ ਵਿੱਚ ਕਾਫੀ ਅਵੇਅਰ ਰਹਿਣਾ ਚਾਹੀਦਾ। Absolutely. I think that's a great closing message
ਕਿ ਤੁਹਾਡੇ ਲਈ ਉਹ ਸ਼ਾਇਦ ਇੱਕ ਵੀਡੀਓ ਹੋਏ ਜਾਂ ਜਿਸ ਤਰ੍ਹਾਂ ਅਸੀਂ ਪਹਿਲੇ ਕਹਿ ਰਹੇ ਸੀ ਤੁਸੀਂ ਸੋਚਦੇ ਹੋ ਕਿ ਮੈਂ ਤਾਂ ਮਾੜਾ ਮੋਟਾ ਯੂਜ਼ ਕਰਦਾ ਬਟ ਉਹਦਾ ਲਾਰਜਰ ਵੱਡਾ ਕੀ ਇੰਪੈਕਟ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਸੁਸਾਇਟੀ ਉੱਤੇ ਉਹਨੂੰ ਜ਼ਰੂਰ ਥੋੜ੍ਹਾ ਮੱਦੇਨਜ਼ਰ ਰੱਖਣਾ ਚਾਹੀਦਾ ਬਟ ਐਜ਼ ਆਲਵੇਜ਼ ਇੰਦਰਜੀਤ ਜੀ ਸੱਚ ਅ ਪਲੈਜ਼ਰ ਜਦੋਂ ਵੀ ਤੁਸੀਂ ਸਾਡੇ ਨਾਲ ਜੁੜਦੇ ਹੋ ਵੀ ਫੀਲ ਮੋਰ ਇਨਫੋਰਮਡ ਐਂਡ ਅ ਲਿਟਲ ਬਿਟ ਸਮਾਰਟਰ ਸੋ ਥੈਂਕ ਯੂ ਫॉर योर ਟਾਈਮ ਇੰਦਰਜੀਤ ਸਿੰਘ ਜੀ ਫਰਮ ਟੈਕਸਸ once again ਅੱਜ ਤੁਸੀਂ ਸਾਡੇ ਨਾਲ ਜੁੜੇ ਅਸੀਂ ਤੁਹਾਡੇ ਧੰਨਵਾਦੀ ਹਾਂ ਹੈਵ ਅ ਗੁੱਡ ਰੈਸਟ ਆਫ ਯਰ ਈਵਨਿੰਗ ਸਤਿ ਸ਼੍ਰੀ ਅਕਾਲ ਜੀ ਸੋ ਇਹ ਤਾਂ ਵੋਟ ਕੱਲ੍ਹ ਹੋਣ ਜਾ ਰਹੀ ਹੈ ਕਿਸ ਤਰ੍ਹਾਂ ਇਹ ਬਿੱਲ ਅੱਗੇ ਵੱਧਦਾ ਹੈ ਇਹਦੇ ਵਿਰੋਧ ਦੇ ਵਿੱਚ ਕੌਣ ਆਪਦੀ ਆਵਾਜ਼ਾਂ ਉਠਾਉਂਦੇ ਉਹਦੇ ਬਾਰੇ ਅਤੇ ਇਸ ਬਿੱਲ ਦੇ ਪ੍ਰੋਗਰੈਸ ਬਾਰੇ ਜਾਣਕਾਰੀ ਅਸੀਂ ਸ਼ੇਅਰ ਕਰਦੇ ਰਹਾਂਗੇ ਬ੍ਰੇਕ ਤੋਂ ਬਾਅਦ ਮੈਂ ਤੁਹਾਨੂੰ ਥੋੜ੍ਹੀ ਜਿਹੀ ਅਪਡੇਟਸ ਗਾਜ਼ਾ ਬਾਰੇ ਦੇਣਾ ਚਾਹੁੰਦੀ ਹਾਂ ਇਹਦੇ ਉੱਤੇ ਵੀ ਵਾਸ਼ਿੰਗਟਨ DC ਦੇ ਵਿੱਚ ਕੁਝ ਮੂਵਮੈਂਟ ਹੋ ਰਹੀ ਹੈ ਪ੍ਰੈਜ਼ੀਡੈਂਟ ਬਾਈਡਨ ਅਤੇ ਨੇਤਨਯਾਹੂ ਦੇ ਵਿੱਚ ਦੀ ਟੱਕਰ ਉਹਦੇ ਬਾਰੇ ਵੀ ਕੁਝ ਅਪਡੇਟਸ ਬ੍ਰੇਕ ਤੋਂ ਉਸ ਪਾਰ